मैं कहना 99% मरीजों नहीं पता होना कि 3 महीने वाली की है। डॉक्टर को गए 1 महीने की दवाई लिखाई, 2 महीने 3 महीने खाई जा। जे खाली पेट शुगर की गल करिए, हर वह बंदा जिसकी शुगर 100 तो लैके 126 दे विच है खाली पेट, अगे जाके उन्हें डायबिटीज होने की संभावना। जिहड़ी खाली बेस तो दवाई लै जी शुगर की, उन्होंने लिखती 3 महीने बाद 2 महीने बाद आ जी। जो तुम इदा की प्रिस्क्रिप्शन लिखते हो शुगर कदे सैट नहीं होंगी। पूरे हिंदुस्तान जिहड़ियां मैं दवाइया लिखता पूरे इंडिया च मिलदी है, साढ़े कोई उतो नहीं के इंसेंटिवाइज है भी भाई किसी नूं दे के कमिस्ट कोलो 4 पैसे लै ले। मैं तां जिहड़ा बठिंडे वाला बंदा कहिंदा जी कित्थों मिलूं, मैं कहा बठिंडे तों जाके लै। सत श्री अकाल दोस्तों, अज तुहाडी मुलाकात कराउण जा रहे हां शुगर दे महा डॉक्टर डॉक्टर मेजर NS बाजवा जी दे नाल। ਦੱਸੋ ਸਵਾਗਤ ਹੈ ਜੀ ਤੁਹਾਡਾ। ਥੈਂਕ ਯੂ ਜੀ, ਥੈਂਕ ਯੂ ਡਾਕਟਰ। ਸਭ ਤੋਂ ਪਹਿਲਾਂ ਸਾਨੂੰ ਤੁਸੀਂ ਆਪਣੀ ਬੈਕਗ੍ਰਾਉਂਡ ਦੇ ਬਾਰੇ ਦੱਸੋ, ਕਿੱਥੋਂ ਤੁਹਾਡੀ ਐਜੂਕੇਸ਼ਨ ਹੋਈ ਤੇ ਕਿੱਥੇ ਕਿੱਥੇ ਤੁਸੀਂ ਸ਼ੂਗਰ ਦੇ ਬਾਰੇ ਜੋ ਪੜ੍ਹਾਈ ਆਪਣੀ ਕੀਤੀ। ਮੇਰੀ ਗ੍ਰੈਜੂਏਸ਼ਨ ਤਾਂ ਜਿਹੜੀ ਹੈਗੀ ਹੈ ਉਹ ਹੈਗੀ ਹੈ DMC ਲੁਧਿਆਣੇ ਦੀ। ਠੀਕ ਹੈ ਜੀ। ਕਰਨ ਤੋਂ ਬਾਅਦ ਮੈਨੂੰ ਆਰਮੀ ਜੁਆਇਨ ਕਰਨ ਦਾ ਬੜਾ ਸ਼ੌਕ ਸੀ ਤੇ ਮੈਂ ਆਰਮੀ ਮੈਡੀਕਲ ਕੋਰ 'ਚ ਐਜ਼ ਅ ਕੈਪਟਨ ਕਮਿਸ਼ਨ ਹੋਇਆ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਪ੍ਰਮੋਟ ਹੋ ਕੇ ਮੇਜਰ ਬਣਿਆ ਤੇ ਫਿਰ ਮੈਂ 6 ਸਾਲ ਦੇ ਤਕਰੀਬਨ ਆਰਮੀ 'ਚ ਮੇਜਰ ਬਣਨ ਤੋਂ ਬਾਅਦ ਉੱਥੇ ਐਜ਼ ਅ ਸ਼ਾਰਟ ਸਰਵਿਸ ਕਮਿਸ਼ਨਡ ਆਫਿਸਰ ਛੱਡ ਕੇ PCMS ਜੁਆਇਨ ਕਰ ਲਈ ਸੀ, ਪੰਜਾਬ ਸਿਹਤ ਤੇ ਪਰਿਵਾਰ ਭਲਾਈ ਵਿਭਾਗ। ਠੀਕ ਹੈ ਜੀ। ਉਹਦੇ ਵਿੱਚ ਮੈਂ ਹਰ ਤਰ੍ਹਾਂ ਦੀਆਂ ਡਿਊਟੀਆਂ ਕੀਤੀਆਂ ਨੇ ਤੇ ਮੈਂ ਬਤੌਰ SMO ਵੀ ਰਿਹਾ ਆਨੰਦਪੁਰ ਕਲੌੜ ਵਿਖੇ। ਹਾਂਜੀ। ਤੇ ਉੱਥੇ ਕੁਝ ਅਰਸਾ ਸਮਾਂ ਲਾਉਣ ਤੋਂ ਬਾਅਦ ਮੈਂ ਇੰਗਲੈਂਡ ਤੋਂ ਯੂਨੀਵਰਸਿਟੀ ਆਫ ਸਾਊਥ ਵੇਲਸ ਤੋਂ ਆਪਣੀ ਜਿਹੜੀ ਹੈਗੀ ਹੈ ਸਪੈਸ਼ਲਿਟੀ ਮਾਸਟਰਸ ਇਨ ਐਂਡੋਕਰਨੋਲੋਜੀ ਉਹ ਕਰ ਲਈ ਸੀ ਤੇ ਹੁਣ ਜਿਹੜਾ ਮੇਰਾ ਸਾਰਾ ਝੁਕਾਓ ਹੈ ਉਹ ਸ਼ੂਗਰ ਰੋਗ ਵੱਲ ਹੀ ਹੈ। ਕਿਉਂ ਜੋ ਮੈਂ ਮਹਿਸੂਸ ਕਰਦਾ ਵੀ ਜਿੰਨੀ ਲੋਕਾਂ ਨੂੰ ਸ਼ੂਗਰ ਹੈ ਇੱਥੇ ਇੰਡੀਆ 'ਚ ਉਹਦੀ ਜਿਹੜੀ ਪ੍ਰੋਪਰ ਆਪਾਂ ਟ੍ਰੀਟਮੈਂਟ ਕਹਿੰਦੇ ਹਾਂ ਜਾਂ ਪ੍ਰੋਪਰ ਕਮਿਊਨੀਕੇਸ਼ਨ ਕਹਿੰਦੇ ਹਾਂ ਡਾਕਟਰਾਂ ਵੱਲੋਂ ਉਹ ਨਹੀਂ ਦਿੱਤੀ ਜਾ ਰਹੀ। ਹਾਂਜੀ। ਤੇ ਮੈਂ ਐਕਸਕਲੂਸਿਵਲੀ ਕਰਦਾ ਸ਼ੂਗਰ ਉੱਪਰ ਹੀ ਹਾਂ, ਹਾਲਾਂਕਿ ਥਾਇਰਾਇਡ ਹੋ ਗਿਆ, ਬਾਂਝਪਨ ਹੋ ਗਿਆ, ਇਹ ਵੀ ਮੇਰੀ ਲਾਈਨ ਦੇ ਅੰਦਰ ਹੀ ਆਉਂਦੇ ਹੈ। ਅੱਛਾ ਜੀ। ਪਰ ਜ਼ਿਆਦਾ ਝੁਕਾਓ ਮੈਂ ਡਾਇਬਟੀਜ਼ ਤੇ ਹੀ ਰੱਖਦਾ, ਰਿਸਰਚ ਮੈਂ ਡਾਇਬਟੀਜ਼ ਤੇ ਹੀ ਹੈ ਮੇਰੀ ਸਾਰੀ। ਹਾਂਜੀ। ਤੇ ਜਿਵੇਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਸ਼ੂਗਰ ਦੀ ਬਿਮਾਰੀ ਬਹੁਤ ਫੈਲ ਰਹੀ ਹੈ, ਮੁੱਖ ਤੌਰ ਦੇ ਉੱਤੇ ਸ਼ੂਗਰ ਕਿੰਨੀ ਟਾਈਪ ਦੀ ਸ਼ੂਗਰ ਅੱਜ ਕੱਲ੍ਹ ਲੋਕਾਂ ਨੂੰ ਜਿਹੜੀ ਹੈ ਉਹ ਹੋ ਰਹੀ ਹੈ ਜੀ? ਦੇਖੋ ਬਹੁਤ ਸਾਰੀ ਟਾਈਪ ਦੀ ਸ਼ੂਗਰ ਹੈਗੀ ਹੈ। ਇੱਕ ਤਾਂ ਜੰਮਦੇ ਬੱਚੇ ਨੂੰ ਹੋ ਜਾਂਦੀ ਹੈ, ਉਹਨੂੰ ਕਹਿੰਦੇ ਨਿਊਨੇਟਲ ਡਾਇਬਟੀਜ਼। ਠੀਕ ਹੈ ਜੀ। ਉਹਦੇ ਤੋਂ ਬਾਅਦ ਇੱਕ ਨਵੀਂ ਚੀਜ਼ ਹੈ, ਸ਼ਾਇਦ ਤੁਸੀਂ ਸੁਣੀ ਨਹੀਂ ਹੋਈ, ਉਹਨੂੰ ਕਹਿੰਦੇ ਲਾਡਾ। ਅੱਛਾ। ਲੇਟੈਂਟ ਆਟੋਇਮਿਊਨ ਡਾਇਬਟੀਜ਼ ਆਫ ਅਡਲਟਸ। 50 ਸਾਲ ਦੇ ਬੰਦੇ ਨੂੰ ਸ਼ੂਗਰ ਹੈ ਪਰ ਉਹਨੂੰ ਡਾਕਟਰ ਕਹਿੰਦੇ ਵੀ ਟਾਈਪ 2 ਦਾ ਪੇਸ਼ੈਂਟ ਹੈ ਪਰ ਹੁੰਦਾ ਉਹ ਟਾਈਪ 1 ਦਾ। ਠੀਕ ਹੈ ਜੀ। ਉਹ ਐਕਚੁਅਲੀ ਜਿਹੜਾ ਡੈਮੇਜ ਆ ਬਹੁਤ ਅਰਲੀ ਸਟਾਰਟ ਹੋ ਗਿਆ ਹੁੰਦਾ। ਠੀਕ ਹੈ। ਇੱਕ ਜਿਹੜੀ ਕਿਸਮ ਹੈ ਸ਼ੂਗਰ ਦੀ ਉਹ ਹੈਗੀ ਹੈ ਮੋਦੀ ਮੈਚਿਓਰਿਟੀ ਔਨਸੈਟ ਡਾਇਬਟੀਜ਼ ਆਫ ਯੰਗ। ਉਹ 25 ਤੋਂ 30 ਸਾਲ ਦੇ ਜਿਹੜੇ ਮੁੰਡੇ ਆ ਯੰਗ ਉਹਨਾਂ 'ਚ ਹੁੰਦੀ ਹੈ, ਲੋਕਾਂ ਨੂੰ ਲੱਗਦਾ ਟਾਈਪ 1 ਦਾ ਪਰ ਟ੍ਰੀਟਮੈਂਟ ਉਹਦਾ ਟਾਈਪ 2 ਵਾਲੇ ਸਾਈਡ ਤੇ ਹੁੰਦਾ। ਠੀਕ ਹੈ ਜੀ। ਇੱਕ ਹੈਗੀ ਜਿਹੜੀ ਗਰਭਵਤੀ ਔਰਤਾਂ ਨੂੰ ਹੁੰਦੀ ਆ ਉਹ ਹੈਗੀ GDM ਜੈਸਟੇਸ਼ਨਲ ਡਾਇਬਟੀਜ਼ ਮਲਾਈਟਸ। ਠੀਕ ਹੈ ਜੀ। ਯਾਨੀ ਕਿ ਜਿਹੜੀ ਡਿਊਰਿੰਗ ਪ੍ਰੈਗਨੈਂਸੀ ਹੋ ਜਾਂਦੀ ਹੈ। ਹਾਂਜੀ। ਇੱਕ ਲੇਟ ਏਜ ਦੇ ਨਾਲ ਇਨਸੂਲਿਨ ਏਜ ਰਿਲੇਟਡ ਹੈਗੀ ਹੈ ਉਹਦੇ ਨਾਲ ਹੋ ਜਾਂਦੀ ਹੈ। ਹਾਂਜੀ। ਫਿਰ ਇੱਕ ਸਾਡਾ ਗਲੈਂਡ ਹੈ ਪੈਨਕਰੀਆਸ, ਉਹ ਕਈ ਵਾਰੀ ਖਰਾਬ ਹੋ ਜਾਂਦਾ ਜਾਂ ਉਹਦਾ ਡੈਮੇਜ ਹੋ ਜਾਂਦਾ ਡਿਊਰਿੰਗ ਐਕਸੀਡੈਂਟ ਜਿਹੜਾ ਇਨਸੂਲਿਨ ਬਣਾਉਂਦਾ ਉਹਦੇ ਕਰਕੇ ਹੋ ਜਾਂਦੀ ਹੈ। ਫਿਰ ਅਸੀਂ ਕਈ ਸਟੀਰੋਇਡਸ ਲੈਂਦੇ ਹਾਂ, ਜਿਹੜੇ ਲੋਕ ਬਾਡੀ ਬਿਲਡਿੰਗ ਕਰਦੇ ਆ ਸਟੀਰੋਇਡ ਲੈਂਦੇ ਆ, ਬੇਸਿਕਲੀ ਉਹ 2 ਨੁਕਸਾਨ ਕਰਾਉਂਦੇ ਆ। ਇੱਕ ਤਾਂ ਸਟੀਰੋਇਡ ਜਿਹੜੇ ਲੈਂਦੇ ਆ ਉਹਦੇ ਕਰਕੇ ਆਪਣਾ ਸੈਕਸ ਹਾਰਮੋਨ ਬਣਨਾ ਬੰਦ ਹੋ ਜਾਂਦਾ, ਦੂਜਾ ਸ਼ੂਗਰ ਹੋਣ ਦੇ ਚਾਂਸਿਸ ਬਣ ਜਾਂਦੇ ਆ। ਇਸ ਲਈ ਸ਼ੂਗਰ ਬਹੁਤ ਕਿਸਮ ਦੀ ਹੈ, ਉਹਨੂੰ ਦੇਖ ਕੇ ਹੀ ਟ੍ਰੀਟਮੈਂਟ ਕਰਨਾ ਬਣਦਾ। ਠੀਕ ਹੈ ਜੀ। ਹਾਂਜੀ ਹਾਂਜੀ। ਸੋ ਡਾਕਟਰ ਸਾਹਿਬ, ਮੈਂ ਜਿੱਦਾਂ ਤੁਹਾਡੇ ਪੇਸ਼ੈਂਟਸ ਦੇ ਮੂੰਹੋਂ ਹੀ ਇਹ ਗੱਲ ਸੁਣੀ ਹੈ ਕਿ ਡਾਕਟਰ ਸਾਹਿਬ ਦਾ ਇਲਾਜ ਕਰਨ ਦਾ ਤਰੀਕਾ ਬਹੁਤ ਵੱਖਰਾ ਹੈ, ਤਾਂ ਤੁਹਾਡਾ ਜਿਹੜਾ ਇਲਾਜ ਕਰਨ ਦਾ ਤਰੀਕਾ ਹੈ ਬਾਕੀ ਜਿਹੜੇ ਡਾਕਟਰਸ ਨੇ ਉਹਨਾਂ ਦੇ ਨਾਲੋਂ ਕਿਵੇਂ ਵੱਖਰਾ ਹੈ ਜੀ? ਦੇਖੋ ਜੀ, ਮੈਂ ਸੀਆ ਹੈਲਥ ਕੇਅਰ ਸ਼ਿਵਾਲਿਕ ਸਿਟੀ ਖਰੜ ਤੇ ਇਸ ਸਮੇਂ ਬੇਸਡ ਹੈਗਾ। ਠੀਕ ਹੈ ਜੀ। ਤੇ ਵੱਖਰਾ ਇਸ ਗੱਲੋਂ ਹੈ ਕਿਉਂਕਿ ਜਿੰਨਾ ਟ੍ਰਾਈ ਸਿਟੀ ਹੈ ਜਿੱਥੇ ਵੀ ਤੁਸੀਂ ਪੇਸ਼ੈਂਟਸ ਦੇਖੋਗੇ, ਜਾਂ ਸਾਡੇ ਕੋਲ ਇਸ ਸਮੇਂ 250 ਪੇਸ਼ੈਂਟ ਦਾ ਰਿਕਾਰਡ ਹੈ। ਠੀਕ ਹੈ ਜੀ। ਜਿਹਨੂੰ ਅਸੀਂ ਕਹਿੰਦੇ ਹਾਂ 3 ਮਹੀਨੇ ਦੀ ਐਵਰੇਜ ਸ਼ੂਗਰ HbA1c, ਜਿਹੜੀ ਕਿ ਅਮੈਰੀਕਨ ਡਾਇਬਟੀਜ਼ ਐਸੋਸੀਏਸ਼ਨ 2020 ਦੇ ਫਤਵੇ ਦੇ ਹਿਸਾਬ ਨਾਲ, ਗਾਈਡਲਾਈਨਸ ਦੇ ਹਿਸਾਬ ਨਾਲ 7 ਤੋਂ ਥੱਲੇ ਰੱਖਣੀ ਹੈ। ਹਾਂਜੀ। ਮੇਰਾ ਨਹੀਂ ਖਿਆਲ ਕਿ ਮਾਰਕੀਟ 'ਚ ਕੋਈ ਬੰਦਾ ਉਹਨੂੰ ਕੰਸਿਸਟੈਂਟਲੀ ਰੱਖ ਰਿਹਾ। ਅੱਛਾ ਜੀ। ਯੂ ਹੈਵ ਟੂ ਇਵੋਲਵ ਅ ਸਿਸਟਮ ਟੂ ਟ੍ਰੀਟ ਅ ਡਾਇਬਟਿਕ। ਐਕਚੁਅਲੀ ਮੈਨੂੰ ਲੱਗਦਾ ਕਿ ਸਿਸਟਮ ਹਜੇ ਉਸ ਤਰ੍ਹਾਂ ਦਾ ਹੈ ਹੀ ਨਹੀਂ ਹੈ ਮਾਰਕੀਟ 'ਚ। ਇਟ ਹੈਜ਼ ਟੂ ਬੀ ਰਿਫਾਈਨਡ, ਇਟ ਹੈਜ਼ ਟੂ ਬੀ ਟੇਕਨ ਟੂ ਅ ਹਾਇਰ ਲੈਵਲ। ਹਾਂ, ਮੈਂ ਜਿੰਨਾ ਵੀ ਮੇਰਾ ਬੰਦਾ, ਅਸੀਂ ਨਹੀਂ, ਸਾਡਾ ਗਰੁੱਪ ਦੇਖ ਲਓ ਤੁਸੀਂ 250 ਬੰਦੇ ਦਾ ਹੈਗਾ, ਐਲੋਪੈਥੀ ਮੇਰਾ ਮੇਨ ਹੈ।
ਤੇ ਅਸੀਂ ਜਿੰਨਾ ਵੀ ਬੰਦਾ ਅਸੀਂ HbA1c ਲੈਸ ਦੈਨ 7 ਦਿੰਨੇ ਸੈਵਨ ਤਾਂ ਦਿੰਨੇ ਆ ਜੇ ਅਸੀਂ 7 ਤੋਂ ਉੱਪਰ ਰੱਖਦੇ तीन महीने वाली शुगर जिहड़ी कि मरीज मैं कहना 99% मरीजां नूं नहीं पता होना कि तीन महीने वाली की है। डॉक्टर कोल गए एक महीने की दवाई लिखाई दो महीने तीन महीने खाई जा तीन महीने वाली शुगर जो 7 तो उपर रहिंदी है गुर्दे नसा अखां हार्ट ते सेक्स हर चीज बंदे दी खत्म हो जांदी है। बंदे नूं 10 साल बाद पता लगदा वी भाई रौला आ सी शुगर सैट ही नहीं हुई तीन महीने वाली शुगर बारे किसी ने गोली आई नहीं। सो वी आर बेसिकली ट्रीटिंग डायबिटीज फ्रॉम इट्स रूट्स असि जड़ फड़दे आ ते असि क्लेम भी करदे आ रादर के मतलब जिहड़ी HbA1c ओह लैस दैन 7 रखनी है बल्कि साडा जिन्ना पेशेंट चलदा सारा पेशेंट HbA1c लैस दैन 7 चलदा साडा पेशेंट ए तो उपर नहीं चलदा। हां साडे कोल लुधियाने तो भी है पेशेंट गड़गांव तो भी है। अच्छा जी हां ते पेशेंट्स आउंदे हैगे। सो डॉक्टर साहब जिहड़े प्री डायबिटिक इक जिहड़े शुगर होण तो जो पहलां दीआं निशानियां जिहड़ियां सानूं मिल जांदियां ने कि हुण शुगर शरीर दे विच जिहड़ी आ अलार्मिंग है थोड़ा जिहा तां ओहदे वास्ते तुसीं की दसना चाहोगे की गाइडेंस दिओगे। देखो प्री डायबिटीज जिहड़ी कंडीशन हैगी है जे तां 3 महीने दे शुगर दे हिसाब नाल गल करिए ओह तां 5.7% तों 6.5% दे दायरे च फॉल करदी है ते जे खाली पेट शुगर दी गल करिए हर ओह बंदा जिहदी शुगर 100 तों लैके 126 दे विच है खाली पेट हां जी ओह प्री डायबिटिक प्री डायबिटिक होने का मतलब है अगे जाके उन्हों डायबिटीज होने की संभावना संभावना है ते उहदे वास्ते मैं लाइफ स्टाइल मॉडिफिकेशन ते कहना भी जिहड़ा डाइटरी हैगा ओह एडवाइस है डाइटिशियन कोल जाण अपना थोड़ा बहुत वेट लॉस करन 150 मिनट की जिहड़ी एक्सरसाइज है पर वीक अमेरिकन डायबिटिक एसोसिएशन 2016 की गाइडलाइन कहती है। इसलिए उन्होंने मैं गोलियां नहीं पाउंदा उन्हां नूं सिर्फ लाइफ स्टाइल इंटरवेंशन ते ही करदा कि प्री डायबिटिक हैगे है ओह गाह जाके डायबिटिक बन सकदे। हां जी उन्हां दी जीवन शैली यानी कि बदलण दा तुसीं सलाह दिंदे हो उन्हां दी जिहड़ी डाइट आ बदलण दी सलाह दिंदे हो ताकि डायबिटीज तों अगे जाके बचा जा सके। सो डॉक्टर साहब जिहड़े मैं कई वारी पिंडां दे विच खास तौर दे उत्ते देखिया कि इक अद्धी वारी किते शुगर दा टेस्ट करवाया ਤਾਂ ਉਹਨਾਂ ਦੀ ਸ਼ੂਗਰ ਲੈਵਲ ਹਾਈ ਆਇਆ ਕਿ ਉਹਨਾਂ ਨੂੰ ਜਿਹੜੀ ਸ਼ੂਗਰ ਦੀ ਦਵਾਈ ਆ ਉਹ ਲਗਾਤਾਰ ਖਾਣੀ ਚਾਹੀਦੀ ਜਾਂ ਫਿਰ ਆਪਣਾ ਲਗਾਤਾਰ ਚੈੱਕਅਪ ਕਰਾ ਕੇ ਫਿਰ ਹੀ ਇੱਕ ਨਤੀਜੇ ਤੇ ਪਹੁੰਚਿਆ ਜਾ ਸਕਦਾ ਹੈ ਕਿ ਸ਼ੂਗਰ ਦੀ ਜਿਹੜੀ ਪ੍ਰੋਬਲਮ ਹੈ ਹੋ ਗਈ ਹੈ ਸਰੀਰ ਦੇ ਵਿੱਚ। ਦੇਖੋ ਸਭ ਤੋਂ ਜਿਹੜਾ ਇੰਪੋਰਟੈਂਟ ਟੈਸਟ ਆ ਉਹ ਤਾਂ ਇੰਡੀਆ 'ਚ ਮਤਲਬ ਲੋਕਾਂ 'ਚ ਅਵੇਅਰਨੈਸ ਦਾ ਲੈਵਲ ਬਹੁਤ ਘੱਟ ਹੈ। ਠੀਕ ਹੈ ਜੀ ਹੁਣ ਸਾਡੇ ਕੋਲ ਇੱਕ ਬੰਦਾ 3 ਮਹੀਨੇ ਵਾਲੀ ਸ਼ੂਗਰ ਪਰਸੋਂ ਚੌਥ ਆਏ ਸੀ ਹਾਂਜੀ 12.5% ਹੈ ਤੇ ਪੈਰ ਉਹਨਾਂ ਦਾ ਕੱਟਣ ਦੀ ਕਗਾਰ ਤੇ ਖੜਾ ਹੈ। अच्छा ते मैं कहा शुगर कदों तो है कहंदे जी पता नहीं स्क्रीनिंग ही है नहीं। ठीक है जी साडे जिहड़ा सिस्टम है जो गवर्नमेंट दियां पॉलिसीज है या जिवें दियां मेडिसिंस इन्होंने सिविल हस्पताल च रखियां हुई है छोटे छोटे मेटफॉर्मिन ओहदे नाल ना तां शुगर सैट होनी है लोकां दी सैट नहीं हुंदी बस गोली खाने वाली गल है। जिथों तक तुसीं कहने हो भी खाली पेट वाली शुगर है भी लगातार दवाई खानी चाहीदी है ओहदे लई मैं रिकमेंड करूंगा भी 3 महीने वाली शुगर जरूर करान। HbA1c ही मेन जिहड़ा मुद्दा हैगा ओह 7 तों थले रहूगी तुसीं सारी जिंदगी सेफ हो नहीं रहिंदी तां दवाई तुसीं खाली पेट है दूजी रोटी खा के ओहदा कोई परपज नहीं है ਉਹਦਾ ਕੋਈ ਪਰਪਸ ਨਹੀਂ ਹੈ। ਜਿਹੜੀ ਸਕਰੀਨਿੰਗ ਹੈ ਜਾਂ ਟੈਸਟ ਹੈ HbA1c ਇਜ਼ ਅ ਡਾਇਗਨੋਸਟਿਕ ਟੈਸਟ ਫਾਰ ਡਾਇਬੀਟੀਜ਼। ਸੋ ਡਾਕਟਰ ਸਾਹਿਬ ਮਤਲਬ ਕਿ ਚਾਹੇ ਸ਼ੂਗਰ ਦੀ ਸ਼ੁਰੂਆਤ ਹੈ ਚਾਹੇ ਨਿਸ਼ਾਨੀਆਂ ਸਰੀਰ ਦੇ ਵਿੱਚ ਮਿਲ ਰਹੀਆਂ ਨੇ ਕਿ ਸ਼ੂਗਰ ਹੋਣ ਵਾਲੀ ਹੈ ਚਾਹੇ ਜ਼ਿਆਦਾ ਹੀ ਸ਼ੂਗਰ ਹੋਈ ਹੈ ਤਾਂ ਤੁਹਾਡੇ ਕੋਲ ਪੇਸ਼ੈਂਟ ਆ ਸਕਦੇ ਨੇ ਤੁਸੀਂ ਉਹਨਾਂ ਨੂੰ ਪੂਰੀ ਸਲਾਹ ਤੇ ਦਵਾਈਆਂ ਸਾਰਾ ਕੁਝ ਪ੍ਰੋਵਾਈਡ ਕਰਦੇ ਹੋ। ਨਹੀਂ ਦਵਾਈਆਂ ਅਸੀਂ ਪ੍ਰੋਵਾਈਡ ਨਹੀਂ ਕਰਦੇ ਹੈਗੇ ਇਲਾਜ ਕਰਦਾ ਦਵਾਈਆਂ ਤਾਂ ਮੈਂ ਇੱਥੇ ਇੱਕ ਲਿਖਦਾ ਪੂਰੇ ਹਿੰਦੁਸਤਾਨ 'ਚ ਜਿਹੜੀਆਂ ਅਸੀਂ ਮੈਂ ਦਵਾਈਆਂ ਲਿਖਦਾ ਪੂਰੇ ਇੰਡੀਆ 'ਚ ਮਿਲਦੀਆਂ ਸਾਡੇ ਕੋਈ ਉੱਥੋਂ ਨਹੀਂ ਕਿ ਇਨਸੈਂਟਿਵਾਈਜ਼ ਹੈ ਵੀ ਭਾਈ ਕਿਸੇ ਨੂੰ ਦੇ ਕੇ ਕੈਮਿਸਟ ਕੋਲੋਂ 4 ਪੈਸੇ ਲੈ ਲਏ ਮੈਂ ਤਾਂ ਜਿਹੜਾ ਬਠਿੰਡੇ ਵਾਲਾ ਬੰਦਾ ਕਹਿੰਦਾ ਜੀ ਕਿੱਥੋਂ ਮਿਲੂ ਮੈਂ ਕਿਹਾ ਬਠਿੰਡੇ ਤੋਂ ਜਾ ਕੇ ਲੈ ਲਈ। ਸੋ ਡਾਕਟਰ ਸਾਹਿਬ ਜਦੋਂ ਪੰਜਾਬ ਤੋਂ ਵੱਖ ਵੱਖ ਏਰੀਆਜ਼ ਤੋਂ ਜਾਂ ਹੋਰ ਰਾਜਾਂ ਦੇ ਵਿੱਚੋਂ ਲੋਕ ਤੁਹਾਡੇ ਕੋਲ ਆਉਂਦੇ ਨੇ ਤਾਂ ਵਾਰ ਵਾਰ ਕੀ ਉਹਨਾਂ ਨੂੰ ਤੁਹਾਡੇ ਕੋਲ ਆਉਣਾ ਪੈਂਦਾ ਜਾਂ ਫਿਰ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਟ੍ਰੀਟਮੈਂਟ ਕਰਦੇ ਹੋ ਜੀ? ਬਹੁਤ ਰਾਜਾਂ ਤੋਂ ਨਹੀਂ ਆਉਂਦੇ ਕਿਉਂਕਿ ਮੇਰਾ ਤਾਂ ਕੰਮ ਹੁਣ ਰੀਸੈਂਟਲੀ ਸਟਾਰਟ ਹੋਇਆ। ਠੀਕ ਹੈ ਜੀ ਤੇ ਹਾਂ ਹੈਗੇ ਆ ਕੁਝ ਪੇਸ਼ੈਂਟ ਅੰਬਾਲੇ ਤੋਂ ਗੜਗਾਉਂ ਤੋਂ ਜਾਂ ਮਾਨਸੇ ਤੋਂ ਲੁਧਿਆਣੇ ਤੋਂ ਸਟੇਟ ਤੋਂ ਜ਼ਿਆਦਾ ਆਪਣੇ ਕੋਲ ਵੀ ਡਿਫਰੈਂਟ ਏਰੀਆਜ਼ ਟ੍ਰੀਟਮੈਂਟ ਕੈਰੀ ਆਨ ਕਰ ਉਹਨੂੰ ਫਿਰ 3 ਮਹੀਨੇ ਬਾਅਦ ਕਹੀਦਾ ਵੀ ਭਾਈ ਤੇਰੇ ਗੁਰਦੇ ਦੇ ਟੈਸਟ ਕੋਲੈਸਟਰੋਲ ਤੇ ਕਿਡਨੀ ਇਹ ਤੇਰੀ ਬੇਸਲਾਈਨ ਇਨਵੈਸਟੀਗੇਸ਼ਨ ਹੈ ਇਹ ਤੂੰ ਕਰਵਾਉਣੀ ਹੈ
ਤੇ ਲੈਬ ਜਿਹੜੀਆਂ ਹੈਗੀਆਂ ਮੈਂ ਥੋੜੀਆਂ ਸਟੈਂਡਰਡ ਦੀਆਂ ਲੈਬਸ ਮੰਨਦਾ ਜਿਵੇਂ ਲਾਲ ਪੈਥ ਹੋ ਗਈ ਜਾਂ ਹੋਰ ਹੋ ਗਈਆਂ ਇਹ ਵਧੀਆ ਜਿਹੜੀਆਂ ਬ੍ਰਾਂਡਡ ਲੈਬਸ ਨੇ ਹਾਂਜੀ ਹਾਂਜੀ ਤੇ ਜਦੋਂ ਫਿਰ ਜ਼ਰੂਰਤ ਹੁੰਦੀ ਹੈ ਉਹਨਾਂ ਦੀ ਸ਼ੂਗਰ ਵੱਧਦੀ ਹੈ ਜਾਂ ਕਿਸੇ ਦੇ ਕੋਲੈਸਟ੍ਰੋਲ ਵਧੇ ਹੁੰਦੇ ਆ ਫਿਰ ਉਹਨੂੰ ਕਾਲ ਅਪ ਕਰੀਦਾ ਵੀ ਤੇਰਾ ਰਿਵਿਊ ਹੈ ਕਿਉਂਕਿ ਐਟ ਦ ਐਂਡ ਆਫ ਇਟ ਵੀ ਵਾਂਟ ਟੂ ਡਿਲੀਵਰ ਦ ਰਿਜ਼ਲਟ ਕਿ 3 ਮਹੀਨੇ ਵਾਲੀ ਜਿਹੜੀ ਹੈਗੀ ਹੈ ਉਹ ਸਭ ਤੋਂ ਥੱਲੇ ਕਰਨੀ ਹੈ ਇਸ ਨੂੰ ਬਹੁਤ ਆਪਣਾ ਮੇਰਾ ਸਾਰਾ ਜਿਹੜਾ ਗਰੁੱਪ ਮੇਰੇ ਨਾਲ ਕੰਮ ਕਰਦਾ ਵੀ ਆਰ ਆਲ ਸਟਰੋਂਗਲੀ ਮੋਟੀਵੇਟਡ ਕਿ ਰਿਜ਼ਲਟ ਦੇਣੇ ਹੈ ਇਹ ਬਾ ਹੁਣ ਮੈਂ ਨਾ ਨਹੀਂ ਬੋਲਦਾ ਪਰ ਬਹੁਤ ਸਾਰੇ ਡਾਕਟਰਸ ਆ ਜਾਂ ਬਹੁਤ ਸਾਰਾ ਕਮਿਊਨਿਟੀ ਹੈਗੀ ਹੈ ਜਿਹੜੀ ਖਾਲੀ ਵੀ ਇਸ ਤੋਂ ਦਵਾਈ ਲੈ ਜੀ ਸ਼ੂਗਰ ਦੀ ਉਹਨੂੰ ਲਿਖਤੀ 3 ਮਹੀਨੇ ਬਾਅਦ ਬਾ 2 ਮਹੀਨੇ ਬਾਅਦ ਆ ਜੀ ਜਦੋਂ ਤੁਸੀਂ ਏਦਾਂ ਦੀ ਪ੍ਰਸਕ੍ਰਿਪਸ਼ਨ ਲਿਖਦੇ ਹੋ ਸ਼ੂਗਰ ਕਦੇ ਸੈੱਟ ਨਹੀਂ ਹੁੰਦੀ ਠੀਕ ਹੈ ਜੀ ਇਹਦੇ ਉੱਪਰ ਤੁਹਾਨੂੰ ਨਜ਼ਰ ਰੱਖਣੀ ਪੈਂਦੀ ਹੈ ਤੁਹਾਨੂੰ ਟ੍ਰੀਟ ਕਰਨ ਵਾਲਾ ਵੀ ਮੋਟੀਵੇਟਡ ਹੋਣਾ ਚਾਹੀਦਾ ਤੇ ਟ੍ਰੀਟਮੈਂਟ ਲੈਣ ਵਾਲਾ ਵੀ ਮੋਟੀਵੇਟਡ ਹੋਣਾ ਚਾਹੀਦਾ ਸੋ ਡਾਕਟਰ ਸਾਹਿਬ ਜਿਹੜੀ ਤੁਸੀਂ UK ਦੀ ਪੜ੍ਹਾਈ ਦੇ ਬਾਰੇ ਆਪਾਂ ਜੋ ਗੱਲ ਕਰ ਰਹੇ ਸੀਗੇ ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਜੋ ਤੁਸੀਂ UK ਤੋਂ ਪੜ੍ਹਦੇ ਮਾਸਟਰਸ ਕੀਤੀ ਹੈ ਐਂਡੋਕਰੀਨੋਲੋਜੀ ਯੂਨੀਵਰਸਿਟੀ ਆਫ ਸਾਊਥ ਵੇਲਸ ਤੋਂ UK ਤੋਂ ਮੈਂ ਅੱਛਾ ਜੀ ਤੇ ਇਹਦੇ ਵਿੱਚ ਰੀਸੈਂਟ ਰਿਸਰਚ ਜਿਹੜੀਆਂ ਚੱਲਦੀਆਂ ਹੁਣ ਮੈਂ ਕਈ ਡਰੱਗ ਇੱਕ ਯੂਜ਼ ਕਰਦਾ ਇਨਸੂਲਿਨ ਹੈ ਟ੍ਰੈਸੀਬਾ ਹਾਂਜੀ ਠੀਕ ਹੈ ਉਹ ਟ੍ਰੈਸੀਬਾ ਦੇ ਨਾਲ ਨਾ ਤਾਂ ਵੇਟ ਗੇਨ ਹੁੰਦਾ ਹੈ ਨਾ ਉਹਦੇ ਨਾਲ ਸ਼ੂਗਰ ਲੋ ਹੋਣ ਦੇ ਚਾਂਸਸ ਹੁੰਦੇ ਆ ਠੀਕ ਹੈ ਜੀ ਨਾ ਉਹਦੇ ਨਾਲ ਕਿਤੇ ਹੋਰ ਕਿਸੇ ਆਰਗਨ ਤੇ ਇਫੈਕਟ ਹੈ ਠੀਕ ਹੈ ਜੀ ਉਹ ਇੱਕ ਪਹਿਲਾਂ ਇਨਸੂਲਿਨ ਚੱਲਦਾ ਸੀ ਲੈਂਟਸ ਉਹਨੂੰ ਇਹਨੇ ਹੁਣ ਟ੍ਰੈਸੀਬਾ ਨੇ ਰਿਪਲੇਸ ਕਰ ਲਿਆ ਮੈਂ ਉਹ ਆਪਣੀ ਜਿਹੜੀ ਰਿਸਰਚ ਹੈ ਜਾਂ ਆਪਣੀ ਜਿਹੜੀ ਐਜੂਕੇਸ਼ਨ ਆ ਉਹ ਇਟ ਇਜ਼ ਵਿਦ ਦ ਰੀਸੈਂਟ ਗਾਈਡਲਾਈਨਸ ਹਾਂ ਇੱਕ ਹੁਣ ਡਰੱਗ ਆਇਆ ਆਈਡੈਗਲੀਰਾ ਜੇ ਕੋਈ ਸੁਣ ਰਿਹਾ ਹੋਣਾ ਤਾਂ ਹਾਂਜੀ ਹਾਂਜੀ ਆਈਡੈਗਲੀਰਾ ਇਹ ਇੰਗਲੈਂਡ ਚ ਲਾਂਚ ਹੈ ਤਾਂ ਸਭ ਤੋਂ ਚੋਟੀ ਦਾ ਡਰੱਗ ਹੈ ਇਹਦੇ ਚ ਇੱਕ ਅਲਟਰਾ ਸ਼ਾਰਟ ਐਕਟਿੰਗ ਇਨਸੂਲਿਨ ਹੈ ਡਿਗਲੂਡੈਕ ਠੀਕ ਹੈ ਤੇ ਨਾਲ ਇੱਕ ਹੈਗਾ GLP-1 ਐਨਾਲੋਗ ਵਿਕਟੋਜ਼ਾ ਉਹਦਾ ਕੰਬੀਨੇਸ਼ਨ ਹੈ ਇਹ ਰეკਮੈਂਡ ਕਰਦੀ ਹੈ ਅਮਰੀਕਨ ਡਾਇਬੀਟਿਕ ਐਸੋਸੀਏਸ਼ਨ ਟੂ ਯੂਜ਼ ਇਟ ਐਜ਼ ਅ ਨੰਬਰ 1 ਡਰੱਗ ਜਿਹੜੇ ਬੰਦੇ ਓਬੀਜ਼ ਨੇ ਤੇ ਜਿਹੜੇ ਬੰਦਿਆਂ ਤੇ ਇਨਸੂਲਿਨ ਕੰਮ ਨਹੀਂ ਕਰਦੀ ਉਹ ਚੀਜ਼ਾਂ ਲਾਂਚ ਨਹੀਂ ਹੈ ਉਹ ਪੁਰਾਣੇ ਤਰੀਕੇ ਨਾਲ ਕਰੀ ਜਾਂਦੇ ਆ ਬਾਕੀ ਦੇਅਰ ਇਜ਼ ਅ ਵੇ ਹਾਊ ਯੂ ਪ੍ਰੈਕਟਿਸ ਯਾਨੀ ਕਿ ਐਡਵਾਂਸ ਟੈਕਨੋਲੋਜੀ ਐਡਵਾਂਸ ਹੈ ਐਡਵਾਂਸ ਬਿਲਕੁਲ ਰੀਸੈਂਟ ਬਿਲਕੁਲ ਰੀਸੈਂਟ ਸੋ ਡਾਕਟਰ ਸਾਹਿਬ ਤੁਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਹੈ ਜੀ ਸੋ ਦਰਸ਼ਕੋ ਜੇਕਰ ਤੁਸੀਂ ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਦਿੱਤੇ ਕੰਟੈਕਟ ਨੰਬਰ ਅਤੇ ਡਿਟੇਲਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਅਪੁਆਇੰਟਮੈਂਟ ਲੈ ਕੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ